साडे चैनल ते होर नवीआं ते ताज़ा न्यूज़ देखण लई साडे सच ते पैरा टीवी चैनल नूं सबसक्राइब करो अते इस दे नाल ही दित्ते गए बैल आइकन नूं दबाओ। धन्नवाद। एसटीएफ पटियाला रेंज वल्लों सरकारी कीर्ति कॉलेज नियाल पातणा विखे विद्यार्थियों नूं नशियां दे माड़े प्रभाव तों जाणू करवाउण लई करवाया गया सैमीनार। डीएसपी एसटीएफ पटियाला रेंज ने विद्यार्थियों नूं कीता संबोधन। पंजाब सरकार वालों नशे के खिलाफ शुरू की मुहिम तह है सरकारी कीर्ति कॉलेज नियाल पातणा विखे नशिया की रोकथाम इस दे माड़े प्रभाव तो विद्यार्थियों नूं जाणू करवाउण लई सैमीनार करवाया गया। इस सैमीनार विच एसटीएफ पटियाला रेंज के डीएसपी जतिंदरपाल सिंह ने शमूलियत की। इस सैमीनार दौरान विद्यार्थियों नूं संबोधन करदिआं जतिंदरपाल सिंह ने कहा कि नौजवान नशिया वल जा रहे हैं जिन्हां नूं रोकण लई समाज की सब तो वड्डी जिम्मेवारी है। पातणा तो सतपाल गर्ग की रिपोर्ट। मुख मेहमान के तौर पर पहुंचे सरदार जतिंद्रपाल सिंह जी डीएसपी एसटीएफ के जाट पटियाला के साडे दरम्यान पहुंचे ने और उन्होंने नाल उन्होंने महकमे के बहुत ही मेहनती वलंटियर के तौर पर मैं कहूँगा कि एक सेवा जी उन्होंने मिली हुई है उन्हां सारे सज्जणां दा इत्थे पहुंचण ते बहुत बहुत स्वागत। और मैं साडे प्रेस तों जिहड़े नुमाइंदे आए ने सतपाल जी जां होर सज्जण जिहड़े इत्थे पहुंचे ने असीं उन्हां दा वी सारा दा स्वागत करदे आं। पर सब तों वध बच्चों तुहाडा स्वागत है कि तुसीं अज इत्थे चंगीआं गल्लां सुणन वास्ते आए हो। अज साडे कोल इक इन्ने कीमती बुलारे ते कैसी कीमती जानकारी देण वास्ते सरदार जतिंद्रपाल सिंह जी एसटीएफ इंचार्ज पटियाला विशेष तौर पर पहुंचे हुए हैं जिन्होंने तुम्हें बहुत ही कीमती गल्लां साझा करनियां नेगियां क्योंकि जिस तरह असीं समाज के नशिया के कूड़ बारे सारे जानते हैं पर इस कूड़ नूं खत्म करन वास्ते बहुत वड्डा साडा नौजवान वर्ग का रोल हुंदा है। उन्हां नौजवानों की दित्ती हुई सेध जिथों ग्रहण किया हुआ ज्ञान तुसीं जदों अपने घरां दे विच आस पास गुआंढ दे विच समाज दे विच लैके जाओगे तो मैनूं उम्मीद है कि तुसीं भी इन्हां दे इक सुनेहे नूं
बहुत वड्डे पद्धर से फैलाऊंगे। जरूरी नहीं कि पंजाब का नौजवान बॉर्डर से ही खड़ के लड़े, जो समाज के विच साडियां बहुत सारिया समस्यावां पैदा हो जांदियां नेगियां उन्होंने नाल भी एक अंदरूनी लड़ाई जिहड़ी है विढ़नी पैंदी है। सो कल्ले ऑफिसर साहिबान कुछ नहीं कर सकते, कल्ले टीचर कुछ नहीं कर सकते। सो एक विद्यार्थी वर्ग साडे कोल बहुत पढ़िया लिखिया हुंदा है कि जिहड़ा उपरों अफसरां की अगवाई नाल, प्रोफेसर साहिबानां दी टीचरां दी अगवाई दे नाल पूरे समाज के कोई नवी सेध नूं बहुत ग्राउंड लैवल तक ले जा सकता है। सो असीं अज इत्थे बहुत कीमती विचारा सुनांगे। सो एक फिर सरदार जिंदरपाल सिंह होरां दा, उन्हां दी पूरी टीम का, टीचर साहिबान का और प्रेस तो आए हुए नुमाइंदियां का एक बार फिर बहुत बहुत स्वागत। सरदार जिंदरपाल सिंह जी, जिथे पंजाब दे विच भारतीय पुलिस प्रशासन दे विच अपनी एक महारत रखते ने, उत्थे इन्हां दे बच्चे विदेशां दे विच सैटल ने, उत्थों दे पुलिस प्रशासन दे विच सेवावां निभा रहे ने। इन्हां कोल दोहरा तजर्बा गा किवें समस्यावां नूं वेखणा गा, बचणा ते उन्हां दा हल करना गा। ਤਾਂ ਸਾਡੇ ਲਈ ਇੱਕ ਹੋਰ ਵੀ ਬਹੁਤ ਸਾਡੇ ਕਾਲਜ ਦੀ ਰਵਾਇਤ ਸਾਡੇ ਨਾਲ ਤੁਹਾਨੂੰ ਦੱਸਣਾ ਚਾਹੁੰਦਾ। ਸਾਡਾ ਕਾਲਜ ਗਦਰੀ ਜੋੜੇ ਕਾਨੂੰਨ ਤੇ ਜਸਟਿਸ ਤੰਤਰ ਕੀ ਹੋਇਆ ਨੇ ਬਣਾਇਆ ਗਾ, ਜਿਹਨਾਂ ਦਾ ਸੁਤੰਤਰਤਾ ਸੰਗਰਾਮ ਦੇ ਵਿੱਚ ਬਹੁਤ ਵੱਡਾ ਯੋਗਦਾਨ। ਉਹ ਜਿੰਨਾ ਸਮਾਂ ਵੀ ਇੱਥੇ ਰਹੇ ਤਾਂ ਜਿਹੜੇ ਉਹਨਾਂ ਦੇ ਸੰਪਰਕ ਵਿੱਚ ਆਏ ਇਸ ਕਾਲਜ ਦੇ ਪਹਿਲੇ ਬੀਏ ਦੇ ਬੈਚ ਦੇ ਵਿਦਿਆਰਥੀ ਨੇ, ਉਹਨਾਂ ਨਾਲ ਉਹਨਾਂ ਨੇ ਇੱਕ ਉਹਨਾਂ ਤੋਂ ਵਾਅਦਾ ਕਰਾਉਂਦੇ ਹੁੰਦੇ ਸੀ ਕਿ ਮੇਰੇ ਨਾਲ ਵਾਅਦਾ ਕਰੋ ਕਿ ਸਾਰੀ ਉਮਰ ਤੁਸੀਂ ਕੋਈ ਨਸ਼ਾ ਨਹੀਂ ਕਰੋਗੇ। ਤਾਂ ਸਰਦਾਰ ਜਗਜੀਤ ਸਿੰਘ ਨਾਲ ਸਾਡੇ ਕਾਲਜ ਦੇ ਵਿੱਚੋਂ ਸੁਪਰਡੈਂਟ ਰਿਟਾਇਰ ਹੋਏ, ਉਹ ਸਾਡੇ ਕਾਲਜ ਦੇ ਬੀਏ ਦੇ ਪਹਿਲੇ ਬੈਚ ਦੇ ਵਿਦਿਆਰਥੀ ਸੀ। ਉਹਨਾਂ ਨੇ ਮੈਨੂੰ ਆਪਣੇ ਚਾਰ ਪੰਜ ਸਾਥੀਆਂ ਦੇ ਨਾਮ ਦੱਸੇ ਕਿ ਅਸੀਂ ਉਹ ਵਿਦਿਆਰਥੀ ਹਾਂ ਜਿਨ੍ਹਾਂ ਨੇ ਸੁਤੰਤਰ ਸਾਹਿਬ ਨਾਲ ਵਾਅਦਾ ਕੀਤਾ ਤੇ ਅੱਜ ਤੱਕ ਕਹਿੰਦੇ ਅਸੀਂ ਕਦੇ ਸ਼ਰਾਬ ਨਹੀਂ ਪੀਤੀ, ਕਦੇ ਕੋਈ ਹੋਰ ਨਸ਼ਾ ਨਹੀਂ ਕੀਤਾ। ਸੋ ਸੁਤੰਤਰ ਸਾਹਿਬ ਦਾ ਇਹ ਪਹਿਲਾ ਜਿਹੜਾ ਸਾਨੂੰ ਨਸੀਹਤ ਸੀ ਕਿ ਕਾਲਜ ਦਾ ਜਿਹੜਾ ਵਿਦਿਆਰਥੀ ਆ ਉਹ ਨਸ਼ਾ ਰਹਿਤ ਹੋਵੇ ਤੇ ਨਸ਼ਾ ਰਹਿਤ ਸਮਾਜ ਸਿਰਜਣ ਦੇ ਵਿੱਚ ਵੱਡੀ ਭੂਮਿਕਾ ਨਿਭਾਵੇ। ਸੋ ਹੁਣ ਮੈਂ ਬਾਅਦ ਬੇਨਤੀ ਕਰਦਾ ਮਾਣਯੋਗ ਸਰਦਾਰ ਜਤਿੰਦਰਪਾਲ ਸਿੰਘ ਜੀ, PPS DSP ਪੰਜਾਬ ਪੁਲਿਸ ਟਾਸਕ ਫੋਰਸ ਦੇ ਮੁਖੀ ਨੇ, ਕਿ ਉਹ ਮੰਚ ਤੇ ਆਉਣ ਤੇ ਸਾਡੇ ਵਿਦਿਆਰਥੀਆਂ ਨਾਲ ਨਸ਼ਾ ਦੇ ਵਿਰੁੱਧ ਪੰਜਾਬ ਸਰਕਾਰ ਦੀ ਜੋ ਜਾਗਰੂਕ ਮੁਹਿੰਮ ਹੈ ਉਹਦੇ ਸੰਬੰਧੀ ਵਿਚਾਰਾਂ ਸਾਂਝੀਆਂ ਕਰਨ। ਮਾਣਯੋਗ ਜਤਿੰਦਰਪਾਲ ਸਿੰਘ, ਕਾਲਜ ਦੇ ਵਿੱਚ ਆ ਕੇ ਆਪਣਾ ਟਾਈਮ ਯਾਦ ਆ ਜਾਂਦਾ। ਕਿਸੇ ਵਕਤ ਮੈਂ ਵੀ ਜਿਵੇਂ ਦੱਸਿਆ ਡਾਕਟਰ ਸਾਹਿਬ ਨੇ, ਮੈਂ BSc ਮੈਡੀਕਲ ਕੀਤੀ ਮੋਦੀ ਕਾਲਜ ਤੋਂ ਪਟਿਆਲੇ। ਜੋਸ਼ ਬੜਾ ਹੁੰਦਾ ਕਿਉਂਕਿ ਸਾਡੇ ਵਿੱਚ ਚਾਹੇ ਜਨਰੇਸ਼ਨ ਗੈਪ ਹੈ ਪਰ ਜਿਹੜਾ ਜੋਸ਼ ਦਾ ਪੈਰਾਮੀਟਰ ਹੈ ਉਹ ਤਕਰੀਬਨ ਸੇਮ ਹੈ। ਠੀਕ ਹੈ, ਉਦੋਂ ਟੈਕਨੋਲੋਜੀ ਇੰਨੀ ਐਡਵਾਂਸ ਨਹੀਂ ਸੀ, ਹੁਣ ਟੈਕਨੋਲੋਜੀ ਐਡਵਾਂਸ ਹੋ ਗਈ। ਉਹ ਸੀ ਟੈਰੋਰਿਜ਼ਮ, ਆਪਣੇ ਬਜ਼ੁਰਗਾਂ ਤੋਂ ਕਦੇ ਸੁਣਿਆ ਹੋਊਗਾ ਜਾਂ ਜਾ ਕੇ ਪੁੱਛਿਓ ਕਿ ਪੰਜਾਬ ਦੇ ਵਿੱਚ ਉਸ ਵਕਤ ਇੱਕ ਕਾਲਾ ਦੌਰ ਚੱਲਦਾ ਸੀ। ਸੁਣਿਆ ਹੋਣਾ ਕਾਲਾ ਦੌਰ, ਉਸਨੇ ਲੋਕਾਂ ਦੇ ਜਦੋਂ ਸਹਿਯੋਗ ਮਿਲਣ ਲੱਗ ਗਿਆ ਉਸਨੂੰ ਤਾਂ ਖਤਮ ਕਰਤਾ। ਪਰ ਅੱਜ ਫਿਰ ਇਹਦੇ 'ਤੇ ਪਾਰ ਪਾਉਣਾ ਬਹੁਤ ਜ਼ਰੂਰੀ ਹੈ। ਨਾ ਪਾਇਆ ਗਿਆ ਇਹਦੇ ਸਿੱਟੇ ਜ਼ਰੂਰਤ ਤੋਂ ਜ਼ਿਆਦਾ ਮਾੜੇ ਨੇ, ਨਿਕਲ ਵੀ ਰਹੇ ਅੰਦਰ ਹੀ ਹੁੰਦੀ ਹੈ। ਸਾਡੇ STF ਪੰਜਾਬ ਵੱਲੋਂ ਇਹ ਸਾਡਾ ਜਿਹੜਾ ਰੂਟੀਨ ਜਿਹੜੀ ਸਾਡੀ ਸੈਮੀਨਾਰ ਅਸੀਂ ਆਰਗਨਾਈਜ਼ ਕਰਦੇ ਹਾਂ ਤਾਂ ਜੋ ਲੋਕਾਂ ਦੇ ਵਿੱਚ ਖਾਸ ਕਰਕੇ ਯੂਥ ਦੇ ਵਿੱਚ
ਇਹਦੇ ਪ੍ਰਤੀ ਜਿਹੜੀ ਹੈ ਇਸਦੇ ਕੰਸੀਕੁਐਂਸਿਸ ਬਾਰੇ ਜਾਗਰੂਕਤਾ ਪੈਦਾ ਕੀਤੀ ਜਾਵੇ ਕਿਉਂਕਿ ਜਿਹੜੇ ਆਹ ਜਿਹੜੀ ਜਨਰੇਸ਼ਨ ਹੈ ਖਾਸ ਕਰਕੇ ਯੂਥ ਕਾਲਜੀਏਟਸ ਇਹ ਇੱਕ ਮੈਸੇਂਜਰ ਨੇ ਸਾਡੇ ਜੋ ਮੈਸੇਜ ਇਹਨਾਂ ਨੂੰ ਜਾਊਗਾ ਸਮਝ ਲਓ ਕਿ ਉਹ ਸਾਰੇ ਸਮਾਜ ਦੇ ਵਿੱਚ ਫੈਲਦਾ ਕਿਉਂਕਿ ਇਹਨਾਂ ਨੇ ਆਉਣ ਵਾਲੇ ਭਵਿੱਖ ਦੇ ਵਿੱਚ ਲੰਬੀਆਂ ਉੱਚੀਆਂ ਜਿਹੜੀਆਂ ਨੇ ਮੀਲ ਪੱਥਰ ਕਾਇਮ ਕਰਨੇ ਨੇ ਤੋ ਸਾਡਾ ਇਹ ਉਪਰਾਲਾ ਹੈ ਕਿ ਵੀ ਇਹਨਾਂ ਦੀ ਮਾਰਫਤ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਨਸ਼ਾ ਜਿਹੜਾ ਹੈ ਇੱਕ ਲਾਨਤ ਹੈ ਅਤੇ ਇਸ ਲਾਨਤ ਤੋਂ ਅਸੀਂ ਛੁਟਕਾਰਾ ਕਿਵੇਂ ਪਾਉਣਾ ਅਤੇ ਇਸ ਸੰਬੰਧੀ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਤੇ ਤੁਸੀਂ ਵੀ ਜਿਹੜਾ ਹੈ ਮੋਟੀਵੇਸ਼ਨਲ ਜਿਹੜਾ ਹੈ ਆਪਣੀ ਵਿਚਾਰਧਾਰਾ ਰੱਖੋ ਪੋਜ਼ਿਟਿਵਿਟੀ ਲਈ ਅਤੇ ਤਾਂ ਜੋ ਅਸੀਂ ਸਾਡੇ ਐਫਰਟਸ ਨਾਲ ਜੇਕਰ ਕੁਛ ਇਹਦੇ ਆਊਟਕਮ ਆਉਂਦੇ ਆ ਵਧੀਆ ਆਊਟਕਮ ਆਉਣਗੇ ਅਤੇ ਉਹਦੇ ਲਈ ਅਸੀਂ ਆਪਣੇ ਆਪ ਨੂੰ ਲੱਕੀ ਸਮਝਾਂਗੇ ਧੰਨਵਾਦ ਸਰ ਜਿਹੜਾ ਜ਼ਿਆਦਾ ਨਸ਼ਾ ਜਿਹੜਾ ਅੱਜ ਕੱਲ੍ਹ ਕਿਹੜਾ ਪ੍ਰਚਲਿਤ ਕਿਹੜਾ ਜ਼ਿਆਦਾ ਨਸ਼ਾ ਹੋ ਰਿਹਾ ਨੌਜਵਾਨਾਂ ਜਿਹੜਾ ਨਸ਼ਿਆਂ ਦੇ ਵਿੱਚ ਕਈ ਕਿਸਮ ਦੇ ਨਸ਼ੇ ਨੇ ਉਹਨਾਂ ਦੇ ਵਿੱਚ ਜਿਹਨੂੰ ਆਪਾਂ ਚਿੱਟਾ ਕਹਿ ਦਿੰਦੇ ਹਾਂ ਹੈਰੋਇਨ ਹੋ ਗਿਆ ਸਮੈਕ ਹੋ ਗਈ ਕੋਕੇਨ ਹੋ ਗਿਆ ਔਰ ਇਹ ਮਾਰੂ ਨਸ਼ਾ ਇਸਦਾ ਜਿਹੜਾ ਹਸ਼ਰ ਹੈ ਉਹ ਲਾਸਟ ਬੰਦੇ ਦੀ ਮੌਤ ਦੇ ਨਾਲ ਹੀ ਹੁੰਦਾ ਇਸ ਲਈ ਜੇ 27 ਲੈਵਲ 'ਤੇ ਜਿਹੜੇ ਹੈ ਜਿਹੜੇ ਵੇਚਣ ਵਾਲੇ ਨੇ ਪੈਡਲਰਸ ਨੇ ਸਮਗਲਰਸ ਨੇ ਉਹਨਾਂ 'ਤੇ ਸਮੇਂ-ਸਮੇਂ 'ਤੇ ਜਿਹੜਾ ਹੈ ਰੂਟੀਨ ਉਹਨਾਂ ਦੇ ਖਿਲਾਫ ਐਕਸ਼ਨ ਜਿਹੜੀ ਹੈ ਜਾਰੀ ਹੈ ਪਰ ਜਿਹੜੀ ਸਮਾਜਿਕ ਜਿਹੜੀ ਸਾਡੀ ਇੱਕ ਥੋੜ੍ਹੀ ਜਿਹੀ ਜ਼ਿੰਮੇਵਾਰੀ ਹੈ ਬੀਇੰਗ ਐਨ ਪੁਲਿਸ ਆਫਿਸਰ ਨੇ ਮੈਂ ਵੀ ਸਮਾਜ ਦਾ ਹਿੱਸਾ ਹਾਂ ਸਾਡੀ ਇਹ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਜੇਕਰ ਕੋਈ ਬੱਚਾ ਇਸ ਲਾਨਤ ਨੂੰ ਦੇ ਅਡਿਕਟ ਹੋ ਗਿਆ ਉਹਨੂੰ ਮੋਟੀਵੇਸ਼ਨਲ ਜਿਹੜੀ ਹੈ ਆਪਾਂ ਉਹਦੇ ਲਈ ਅਪਰੋਚ ਰੱਖੀਏ ਅਤੇ ਉਸਨੂੰ ਲਿਆਈਏ ਮੁਕਤਾ ਜਵਾਬ ਸਰ ਕਿਉਂਕਿ ਮੋਟੀਵੇਸ਼ਨ ਜਿਹੜੀ ਹੈ ਉਹ ਕਿਸੇ ਵੀ ਸਖਤਾਈ ਤੋਂ ਕਿਸੇ ਵੀ ਉਸਦਾ ਰਿਜ਼ਲਟ ਜਿਹੜਾ ਵਧੀਆ ਸੋ ਮੈਂ ਵੀ ਇਹ ਚਾਹੁੰਦਾ ਕਿ ਅਸੀਂ ਆਪਣੇ ਬੱਚੇ ਜਿਹੜੇ ਪੱਥ ਪ੍ਰਸਤ ਹੋ ਚੁੱਕੇ ਨੇ ਕਿਸੇ ਗਲਤ ਕਾਰਨ ਵਿੱਚ ਅਤੇ ਉਹਨਾਂ ਨੂੰ ਅਸੀਂ ਵਾਪਸ ਲਿਆਈਏ ਅਤੇ ਜਿਹੜੀ ਸਖਤਾਈ ਹੈ ਸਮਗਲਰਸ ਪੈਡਲਰਸ ਜਾਂ ਜਿਹੜੇ ਵੀ ਇਹਨਾਂ ਦੇ ਹੈਂਡਲਸ ਨੇ ਉਹ ਉਹਨਾਂ ਦੇ ਖਿਲਾਫ ਜਿਹੜੀ ਹੈ ਰੂਟੀਨ ਉਹ ਚੱਲ ਰਹੀ ਹੈ ਸਾਡੀ ਔਰ ਚੱਲੇਗੀ ਔਰ ਉਹਦੇ ਵਿੱਚ ਕਮਿਟਮੈਂਟ ਔਰ ਡੈਡੀਕੇਸ਼ਨ ਦੇ ਵਿੱਚ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇ ਧੰਨਵਾਦ ਸਰ ਇੱਕ ਲੋਕ ਡਰਦੇ ਨੇ ਨਹੀਂ ਮੈਸੇਜ ਦਿੰਦੇ ਦੱਸਦੇਗੇ ਪ੍ਰਸ਼ਾਸਨ ਨੂੰ ਉਹਨਾਂ ਨੂੰ ਮੈਸੇਜ ਕੀ ਜਾਏਗਾ ਕਿਸ ਤਰ੍ਹਾਂ ਦਾ ਗੁਪਤ ਰੱਖੀ ਜਾਊਗੀ ਜਾਣਕਾਰੀ ਐਕਚੁਅਲੀ ਕਈ ਵਾਰ ਇਹ ਹੋ ਜਾਂਦਾ ਹੈ ਕਿ ਕਹਿਣ ਨੂੰ ਤਾਂ ਇਹ ਗੱਲ ਠੀਕ ਹੈ ਕਿ ਬਈ ਲੋਕ ਡਰਦੇ ਨੇ ਜਾਂ ਕੁਛ ਹੈ ਪਰ ਅੱਜ ਕੱਲ੍ਹ ਬਹੁਤ ਤਰੀਕੇ ਹੈਗੇ ਹੈ ਅਸੀਂ ਕਿਸੇ ਨੂੰ ਡਿਸਕਲੋਜ਼ ਨਹੀਂ ਕਰਦੇ ਠੀਕ ਹੈ ਅਤੇ ਨਾ ਹੀ ਇਹ ਪੁਲਿਸ ਜਿਹੜਾ ਤੰਤਰ ਹੈ ਉਹ ਚੱਲਦਾ ਹੀ ਕਿਸੇ ਨਾ ਕਿਸੇ ਜਿਹੜਾ ਉਹਨਾਂ ਦਾ ਇੱਕ ਜਿਹੜਾ ਨੈਟਵਰਕ ਹੁੰਦਾ ਹੈ ਠੀਕ ਹੈ ਉਸੇ ਦੇ ਥਰੂ 'ਤੇ ਚੱਲਦਾ ਹੈ ਅਤੇ ਸਾਨੂੰ ਵੀ ਪਤਾ ਹੈ ਕਿ ਲੋਕ ਡਰਦੇ ਨੇ ਸੋ ਸਾਡਾ ਵੀ ਇਹੀ ਹੈ ਕਿ ਬਈ ਤੁਸੀਂ ਡਰੋ ਨਾ ਡਰੋ ਇਹ ਵੀ ਨਹੀਂ ਹੈ ਕਿ ਬਈ ਤੁਸੀਂ ਓਪਨਲੀ ਸਾਹਮਣੇ ਆ ਜਾਓ ਜੇ ਤੁਹਾਨੂੰ ਲੱਗਦਾ ਹੈ ਤਾਂ ਵੈਸੇ ਤਾਂ ਕਈ ਐਨ ਜੀ ਓਜ਼ ਹੈਗੀਆਂ ਜਿਹੜੇ ਅਗੇਂਸਟ ਨੇ ਬਹੁਤ ਬੜੇ ਕੋਆਪਰੇਟਿਵ ਨੇ ਅਸੀਂ ਵੀ ਉਹਨਾਂ ਨਾਲ ਪੂਰਾ ਸਹਿਯੋਗ ਕਰਦੇ ਹਾਂ ਬਟ ਡਰ ਕੱਢਣਾ ਚਾਹੀਦਾ ਅਸੀਂ ਉਮੀਦ ਕਰਦੇ ਹਾਂ ਕਿ ਪੁਲਿਸ ਦੇ ਸਿੰਸੀਅਰ ਐਫਰਟਸ ਨੂੰ ਜੇ ਲੋਕ ਐਪਰੀਸ਼ੀਏਟ ਕਰਨਗੇ ਕੋਆਪਰੇਟ ਕਰਨਗੇ ਅਤੇ ਇਹਦੇ ਰਿਜ਼ਲਟ ਜਿਹੜੇ ਨੇ ਉਹ ਬਹੁਤ ਵਧੀਆ ਨਿਕਲਣਗੇ ਥੈਂਕ ਯੂ ਪਾਤਰਾਂ ਦੇ ਵਿੱਚ ਸਾਡੇ ਕੋਲ ਇੱਕ ਟੀਮ ਪਟਿਆਲਾ ਤੋਂ ਸਪੈਸ਼ਲ ਟਾਸਕ ਫੋਰਸ ਦੇ DSP ਜਤਿੰਦਰਪਾਲ ਸਿੰਘ ਜੀ ਆਏ ਸੀਗੇ ਉਹਨਾਂ ਨੇ ਸਾਡੇ ਵਿਦਿਆਰਥੀਆਂ ਵਾਸਤੇ ਇੱਕ ਸਪੈਸ਼ਲ ਲੈਕਚਰ ਕੀਤਾ ਸੈਮੀਨਾਰ ਦਿੱਤਾ ਕਿ ਡਰੱਗਸ ਦੇ ਬਾਰੇ ਵਿਦਿਆਰਥੀਆਂ ਨੂੰ ਅਵੇਅਰ ਕਰਾਇਆ ਜਾਏ ਔਰ ਉਸ ਦੇ ਵਿੱਚ ਡਰੱਗਸ ਦੇ ਤੋਂ ਜਿਹੜੇ ਹੋਣ ਵਾਲੇ ਨੁਕਸਾਨ ਹੈ ਉਹਦੇ ਬਾਰੇ ਵਿਦਿਆਰਥੀਆਂ ਨੂੰ ਜਾਣੂ ਕਰਵਾਇਆ ਗਿਆ ਔਰ ਸਾਨੂੰ ਡਰੱਗਸ ਜਿਹੜੀਆਂ ਨੇ ਉਹ ਬਿਲਕੁਲ ਯੂਜ਼ ਨਹੀਂ ਕਰਨੀਆਂ ਚਾਹੀਦੀਆਂ ਔਰ ਉਹਨਾਂ ਦੇ ਨੈਗੇਟਿਵ ਇਫੈਕਟ ਜਿਹੜੇ ਨੇ ਉਹ ਬਹੁਤ ਜ਼ਿਆਦਾ ਸਾਡੇ ਸਰੀਰ 'ਤੇ ਹੁੰਦੇ ਹਨ ਇਸ ਸੰਬੰਧੀ ਜਿਹੜਾ ਹੈ ਵਿਦਿਆਰਥੀਆਂ ਨਾਲ ਜਾਣਕਾਰੀ ਜਿਹੜੀ ਉਹਨਾਂ ਨੇ ਸ਼ੇਅਰ ਕੀਤੀ ਹੈ ਔਰ ਵਿਦਿਆਰਥੀਆਂ ਨੇ ਵੀ ਉਹਨਾਂ ਤੋਂ ਕਈ ਤਰ੍ਹਾਂ ਦੇ ਕੁਐਸਚਨ ਜਿਹੜੇ ਨੇ ਉਹ ਪੁੱਛੇ ਨੇ ਔਰ ਵਿਦਿਆਰਥੀਆਂ ਤੋਂ ਇਹ ਵੀ ਪ੍ਰਣ ਕਰਵਾਇਆ ਗਿਆ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀਆਂ ਕੋਈ ਡਰੱਗਸ ਨੇ ਜਾਂ ਇਸ ਤਰ੍ਹਾਂ ਦੇ ਕੋਈ ਨਸ਼ੇ ਵਾਲੀਆਂ ਚੀਜ਼ਾਂ ਨੇ ਉਹ ਨਹੀਂ ਯੂਜ਼ ਕਰਨਗੇ ਇਸੇ ਤਰ੍ਹਾਂ ਦੇ ਪ੍ਰੋਗਰਾਮ ਅਸੀਂ ਕਾਲਜ ਦੇ ਵਿੱਚ ਪਹਿਲਾਂ ਵੀ ਕਰਵਾਉਂਦੇ ਰਹਿੰਦੇ ਹਾਂ ਔਰ ਅੱਜ ਦਾ ਪ੍ਰੋਗਰਾਮ ਜਿਹੜਾ ਸਪੈਸ਼ਲੀ ਹੈ ਟੂ ਕ੍ਰੀਏਟ ਡਰੱਗ ਅਵੇਅਰਨੈਸ ਕਿ ਵਿਦਿਆਰਥੀ ਇਹਨਾਂ ਚੀਜ਼ਾਂ ਦੇ ਵੱਲ ਨਾ ਜਾਣ ਆਪਣੀ ਸਿਹਤ ਨੂੰ ਅੱਛੇ ਤਰੀਕੇ ਦੇ ਨਾਲ ਰੱਖਣ ਔਰ ਇਸ ਦੇ ਨਾਲ ਨਾਲ ਹੀ ਉਹ ਸਪੋਰਟਸ ਵਾਲੀ ਸਾਈਡ 'ਤੇ ਜਾਂ ਹੋਰ ਕਿਸੇ ਕਲਚਰਲ ਐਕਟ ਵਾਲੀ ਸਾਈਡ 'ਤੇ ਉਹਨਾਂ ਨੂੰ ਵਿਦਿਆਰਥੀਆਂ ਨੂੰ ਉਹਨਾਂ ਦਾ ਰੁਝੇਵਾਂ ਰੱਖਿਆ ਜਾਵੇ ਤਾਂ ਉਹ ਇਸ ਦੇ ਜਿਹੜੇ ਬੈਡ ਇਫੈਕਟਸ ਤੋਂ ਬਚੇ ਰਹਿਣ ਤਾਂ ਕਿ ਸਾਡੀ ਜਿਹੜੀ ਸੁਸਾਇਟੀ ਦਾ ਸੁਸਾਇਟੀ ਬਹੁਤ ਹੀ ਵਧੀਆ ਰਹੇ ਔਰ ਇਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਚੀਜ਼ਾਂ ਹੈ ਜਾਂ ਜਿਹੜੀਆਂ ਸੁਸਾਇਟੀ ਨੂੰ ਖਰਾਬ ਕਰਦੀਆਂ ਹਨ ਉਸ ਤੋਂ ਸਾਨੂੰ ਵਿਦਿਆਰਥੀਆਂ ਨੂੰ ਦੂਰ ਰੱਖਿਆ ਜਾਵੇ ਥੈਂਕ ਯੂ ਵੈਰੀ ਮੱਚ
अज साढ़े सरकारी किरती कॉलेज नियाल पात्रा दे विच नशियां दी रोकथाम बारे या नशियां विरुद्ध जागरूकता दे बारे एक पंजाब पुलिस दा जिहड़ा एक स्पैशल विंग बनया एसटीएफ पटियाला रेंज वल्लों साढ़े कोले ओह टीम आई है जिन्हां दे इंचार्ज सरदार जतेंद्रपाल सिंह जी विशेष तौर पर पहुँचे ने और उन्होंने आके साढ़े बच्चों इन्हां नशियां दे माड़े प्रभावों बारे इन्हां तों बचण दीआं की तरकीबां ने उन्हां दे बारे सारी जानकारी दित्ती है और उन्होंने ये भी कहने नूं मैसेज दिता कि अगर तुसीं बच्चों पहला तो तुसीं पूरे समाज दे विच अपने परिवारां दे विच अपने आंढ गुआंढ दे विच जे कोई इस तरह का आंसर मिलता है जिहड़ा नशा करदा तुसीं उहनूं भी मोटीवेट करके इस माड़ी लत तों जिहड़ा है रोक सकदे होगे और सानूं उम्मीद है कि इन्हां दे बहुत सारिया कीमती विचारां नूं जदों बच्चे अपने आले दुआले घरां दे विच आंढ गुआंढ च लैके जाणगे तां मैनूं लगदा वी समाज दे विच इक वधिया सुनेहा इन्हां वल्लों दित्ता है वो जरूर पहुँचेगा और उहदा जरूर आउण वाले समें च असर जिहड़ा उह देखण नूं मिलेगा। बहुत बहुत इन्हां दा असीं धन्नवाद करदे हां कि जिन्होंने आके साडे बच्चों नूं इस मुहिम दे विच शामिल होण वास्ते मोटीवेट किया और इन्हां नशियां तों दूर रहण लई प्रेरित किया। एक बार फिर इन्हां दा बहुत बहुत। मेरा नाम जी हरदीप सिंह है जी, मैं सरकारी किरती कॉलेज नियाल पात्रा तो जी, मैं बी ए फाइनल का विद्यार्थी हाँ जी। अज जी जो प्रोग्राम होया जी उत्थे नशियां नूं जागरूकता लई प्रोग्राम होया जी, इहदे विच दस्सिया गया भी नशियां तो दूर रहो, सानूं जिहड़े नशे दे विच कॉन्टैक्ट दे विच जो व्यक्ति हैगे ने उहनां नूं किस तरह नशे तो दूर किया जाए, तो साडे कॉलेज दे विच समय समय सिर इहो जिहियां गतिविधियां हुंदियां रहिंदियां ने नशे नूं जागरूकता करन लई, ते बहुत सारिया गतिविधियां इहो जिहियां ने जो कि यूथ नूं अगे लिजाण लई भी कीते जांदे ने नशे दे विरुद्ध ते होर कल्चरल एक्टिविटी दे विरुद्ध। असी दिल तों धन्नवाद करदे हां साडे इस प्रिंसीपल सरदार अमरजीत सिंह जी दा जो सानूं उरे कॉलेज विच वधिया प्रोवाइड करदे ने। ਅੱਜ ਦਿਨ ਵੀਰਵਾਰ ਨੂੰ ਬਾਅਦ ਦੁਪਹਿਰ